कैलगरी च बस रहे पंजाबी भरावां नूं गुरकीर्तन दा सत श्री अकाल। दोस्तों मेरा कोई डायलॉग अच्छा लगे तो ताड़ी बजा देना, ना लगे तो रब रख। सब तो पहला डोगर का ही डायलॉग सुना रहे थे। मैं इत्थे एवें नहीं आया थानेदारा, आ जूने के लहू के निशान मैनू आप इतों तक लेके आए ने। यकीन नहीं आता तो पुछ सकती इस थानेदार जी को कि मेरे आने तो पहला किदा डुलिया लहू साफ कर रही सी। थानेदारा मैं टक्कियां दी राखी कहां नहीं जे बैठन देने। हां उस तो बाद एक बार फिल्म आई सी वैरी सुनिया सी, कहिंदे बाहरले देशां च उस फिल्म नूं बड़ा पसंद किया गया। शुक्रिया तुहाडे प्यार दा। उस दा डायलॉग इक ओ बिंदर जिया अकी मां भैण दा किस्सा लेके बैठ गया। ओए उत्थों शुरू कर ओए जिथे मिर्जा जट साहबां दे गोरे पट्टां उत्ते सिर रख के ओए बुढ़िया ओ ठेठरा ओ कंजरा ओ तू इत्थे मुंडे खुंडे च की कर रहा। अच्छा जाके तोड़ी वाले कोठे च खंग किसे पिप्पल दी छां थले सौ। दोस्तों कुछ फिल्में हिट हो जाती हैं, कुछ घट होती हैं, कुछ एवरेज रह जाती हैं। सब तुहाडे प्यार का सदका है। मेरी खुशकिस्मती है कि मैं करीब करीब ऐसी फिल्मों काम किया है जिहड़ियां अच्छा बिजनेस कर रही हैं। उन्हां चों एक फिल्म सी बागी सूर, इंस्पेक्टर का रोल सीगा, उहदा एक डायलॉग पिंड वालों अपनी चुकिया अखां उतार चक के देखो जुगराज की इज्जत का हशर। कन खोल के सुन लो जे अज तो बाद किसे पागी ने बंदूक नु हाथ पाया बैस पिंड दी अतियां पैणा दा ओ हशर करांगा कि सत्ता पुश्ता तक इस पिंड दी अतियां बाकी चमड़े पुल जाएंगियां। दोस्तों एक होने होने तबाही फिल्म बहुत हिट हुई, बहुत प्यार मिला, तो बहुत हंगारा मिला। उस फिल्म का एक डायलॉग आले बोल थानेदारा अपनी कोठी से तो इन्नी उची असी कुत्तियां नूं नहीं भौंकण दिंदे, तेरी तो औकात ही की है। इस बार दी कहना कमांड ना कर, जड़े चुकते नहीं असी उन्होंने तोड़ देने। थैंक यू। इस ही फिल्म का एक डायलॉग जो मैं बहुत ज़्यादा पसंद सी, शायद तुम्हें आया होना, जरूर आया होना, क्योंकि मैं वो जिंद जान मारी सी। जदों मेरे पुत्र को ब्लास्ट कर दिया जाता है मेरा चेहरा सड़ जाता है, जो तुम फिल्म देखी हो वो बड़ा डायलॉग दर्ज कर। सुखिया तू मेरे पुत्र विक्की नू मार के चंगा नहीं हो कीता, जे मैं तेरे घर के वेड़े विच मौत दा नंगा नाच ना नचाया तो मेरा नाम भी मंत्री बलवंत सिंह नहीं दोस्तों ऐसी मेरे फिल्मों का रूप। मैं थिएटर भी करता रहा। सब गुरु गोबिंद सिंह जी की गल करते सी, वो है ही कहानियां पाण दे इतिहास है वो साडे पंजाब दा।
एक नाटक किया मैं चांदनी चौक तो सरन तक एक सिचुएशन सी कि जो दो छोटे साहबजादियों सरहद विखे नीह चिणिया जाता है तो सरहद के शहरी बहुत खुश होंगे भी अभी कोई तमाशा देखने को मिलेगा अज कोई तमाशा देखने को मिलेगा। उसका एक पात्र है दरवेश जिहड़ा शहरियों नाल गलबात करता है उन्होंने दुखी होंगे उन्होंने तो उन्होंने गल्लां सुन सुन के भी साढ़े पंजाब के ये जंपल अज साढ़े पंजाब के सूरवीर जिन्हों का कोई कसूर नहीं है उन्होंने बहुत ही घाट उतारिया जा रहा है ये लोग खुश हो रहे हैं। उही डायलॉग कि छोटे साहबजादियों को किदा शहीद किया गया से वो एक डायलॉग अर्ज कर लगे हैं। वो जो मैं थिएटर करता है ये रूप मेरा वो है फिल्मों का रूप तुम दिखाता वो बंदे मजाक करके चले जाते हैं मैं उनका मजाक उड़ाना है दस गए अपना तमाशा दसते रहे पर जो मैं वो तमाशा दसिया जिहड़ा इन्हां दे तमाशे तों बाद होण वाला सी तमाशा सी ते ओह तमाशा मैं भी वेख्या जो ही वेखण गए से बच्चिआं नूं लिआंदा गया छोटे नूं इक पासे ते वड्डे नूं दूजे पासे खड़ा कीता गया इट्टां लिआंदीआं गईआं कारां लिआंदा गया चूना लिआंदा गया। छोटे ने पूछा वड्डे वीर जी ये की कर रहे हैं वड्डे ने जवाब दिता छोटे वीर ये साडा इम्तिहान लै रहे हैं ते साडे पिता ने दस्या है कि किसे भी इम्तिहान विच पिछे नहीं रहना इन्हां नूं अपना काम कर दे ते असीं अपना काम करांगे। मैं अगे अगे बोली जावांगा तू पिछे पिछे बोली जाई ते गंध उसरनी शुरू हो गई पाप की कंध झूठ की कंध सरहद के शहरी उल्लर उल्लर के पैर कंधा में चढ़ के वेखण लगे कि तमाशा क्यों जिहा होएगा पर दोनों विचों कोई रोया किसी ने चीख मारी किसी ने तरला किया नहीं होते तो कुछ होर ही हो रहा है कम उच्ची हुंदी हुंदी निक्के दी पक्के तक पुज गई वड्डे वालों आवाज आई सतनाम निक्के ने भी प्यार नाल कहा सतनाम कम उच्ची हुंदी हुंदी निक्के दे मोढ़िया तक पुज गई वड्डे वालों आवाज आई एक ओंकार निक्के ने भी कच के कहा एक ओंकार कम उच्ची हुंदी गई रब्बी बाणी का पाठ भी उच्चा होता गया कंध उची हुंदी हुंदी निक्के का मत्था कंप गई वड्डे वालों आवाज आई क्यों सचियारा हुए निक्के ने कंध थले औखा सा लेते हुए कहा क्यों सचियारा हुए कंध उची हुंदी हुंदी निक्के का सिर टप गई वड्डे वालों आवाज आई पर दूजे पासे जवाब देने वाला हुण कोई नहीं सी कि कूड़े टुटे पाल कि कूड़े टुटे पाल ए पाप की कंध किवें टुटे ए झूठ की कंध किवें टुटे ये आवाज सरहंद शहर की फिजा विच सवाल बन के छा गए ते सरहंद दे शहरी इस सवाल का जवाब लगन लग पे कूड़े टुटे पाल कि कूड़े टुटे पाल कि कूड़े टुटे पाल कि कूड़े टुटे पाल। ढंग नाल इन्हां ने सारा उस वेले का माहौल दर्शा दिता कि अखां च मेरियां भी अंगू आ गए ते तुहाडियां च वी सो यही असल खुशी है शाला इस अख नूं ही देखिए ते बहुत
नमी नहीं, मेरा जीते करता सी क्योंकि मैं जानती ना ये दर्शन है मेरे फिल्म का। तुहानू पता कि विलन नू जिन्नी देर असीं पजांदा ना कर लिए चार कसोना मार लिए सानू सवाद नहीं आउंदा। पर चाचा जी गल हो रही है भी असीं सिर्फ कसम खाई दे हीरो कोलों तां कीड़े नू बड़ा टाइम मसल के रख देईदा है। अक्सर असी फिल्मा च देखते हैं बच्चे तो लैके बुढ़े तक कहते मार दे मार दे छाल दे ठोक दे सुन मुहर दड़ा कर दे एदा मुंह पाड़ दे इत्थों तक कि इहनू मुकाई दे। ਵਾਕੇ ਸਹੀ ਗੱਲ ਬੋਲਦਾ ਪਾਤਵਾ ਮੈਂ ਲੱਗਾ ਏਡਾ ਜਿਸਮ ਤੇ ਮੈਨੂੰ ਨਹੀਂ ਸਮਝ ਆਉਂਦੀ ਕਿ ਜਦੋਂ ਇਹ ਲੋਕ ਬਾਹਰ ਆ ਜਾਂਦੇ ਆ ਫਿਲਮਾਂ ਤੋਂ ਸਕਰੀਨ ਤੋਂ ਬਾਹਰ ਆਉਂਦੇ ਆਮ ਸਾਡੀ ਵੀਡਾਂ 'ਚ ਬੈਠਦੇ ਉੜਦੇ ਉਦੋਂ ਇਹਨਾਂ ਨੂੰ ਬੜਾ ਪਿਆਰ ਮਿਲਦਾ ਜਾਂ ਆਮ ਲੋਕ ਇਹਨਾਂ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਦੇ ਮੈਨੂੰ ਇਹ ਨਹੀਂ ਸਮਝ ਆਈ ਤੁਹਾਡੀ ਕਿਸਮਤ ਕੈਸੀ ਖੋਟੀ। ਚਾਚਾ ਜੀ ਸਾਲ ਡੇਢ ਸਾਲ ਦਾ ਮੈਂ ਵੀ ਇਸੇ ਚੱਕਰ 'ਚ ਪਿਆ ਰਿਹਾ ਵੀ ਵਜ੍ਹਾ ਕੀ ਹੈ ਇਸ ਨੂੰ ਲੋਕ ਪਿਆਰ ਕਿਉਂ ਕਰਦੇ ਆ। एक बार अभी तबाही फिल्म की शूटिंग हो रही थी अपना विशाल है कि ना क्यूट जे है सानू बड़ी खुशी पंजाबी फिल्म च सोहना जिहा मुंडा आया। मैं कहा जी बहुत ही सोहना इन्ना तो सोहना कई बार मेरा जी करदा इहदा व्याह ही ना करा ला। ओ तुहाडी मर्जी है चाचा जी। ते मैं भी खुशी च इहदा गाना हो रहा सी कुड़ियां बैठी सी उहनां नूं कहा मैं देखो कुड़ियो असीं किन्ना सोहना हीरो लैके आया पंजाब वास्ते। सही गल है कई बार ते इदां लगदा जिद्दां पास नाल हीरोइन बनी सच्ची गल है इड्डा प्यारा सोहना चेहरा है। ਤੇ ਇੱਕ ਕੁੜੀ ਨਾ ਬੜੀ ਨਖਰੇ ਦੇ ਨਾਲ ਕਹਿੰਦਾ ਸਾਨੂੰ ਤਾਂ ਵਿਲਨ ਅੱਛੇ ਲੱਗਦੇ ਆ। ਹਾਏ ਮਮਾ ਜੀ ਮੈਂ ਬੜਾ ਹੈਰਾਨ ਹੋਇਆ ਮੈਂ ਕੁੜੀ ਇਹ ਤਾਂ ਦੱਸਦਾ ਸੀ ਤੈਨੂੰ ਵਿਲਨ ਕਿਉਂ ਅੱਛੇ ਲੱਗਦੇ ਨੇ ਕਹਿੰਦੀ ਜੋ ਬਦਮਾਸ਼ੀਆਂ ਬਹੁਤ ਕਰਦੇ ਬਸ ਇਹ ਤਾਂ ਕਿਹੜਾ ਕਰਦੇ ਇਸ ਕਰਕੇ ਚੰਗੇ ਲੱਗਦੇ ਆ ਕਿ ਬਦਮਾਸ਼ੀਆਂ ਕਰਦੇ। ਫਿਰ ਇਹ ਮੈਨੂੰ ਦੱਸੋ ਤੁਹਾਡਾ ਪੱਪ ਦੀ ਕੀ ਭਾਅ ਜੀ। ਚਾਚਾ ਜੀ ਪਤਾ ਕੀ ਹੈ ਸੁਣਿਆ ਬੜਾ ਪੱਪ ਬਾਰੇ ਪਰ ਜਾਣ ਦਾ ਮੌਕਾ ਨਹੀਂ ਮਿਲਿਆ। ਤੁਸੀਂ ਕਦੇ ਗਏ ਹੋ? ਰੱਬ ਨਾ ਕਰੇ ਭਰਾਵਾ ਆ ਮੈਂ ਚਲਾ ਗਿਆ ਚਲਾ ਵੀ ਕਹਦਾ ਗਿਆ ਐਵੇਂ ਥੱਲੋਂ ਗਰੇਵਾਲ ਸਾਹਿਬ ਮੈਨੂੰ ਲੈ ਗਏ ਨਹੀਂ ਤੇ ਬਾਹਰ ਵੀ ਵੇਖੀ ਅੰਦਰ ਨਾ ਚਾਹੀ ਭਰਾਵਾ ਡਾਕਟਰ ਸਾਹਿਬ ਬਹੁਤ ਸਖਤ ਤੇ ਭੇਜਦੇ। ਅੱਛਾ ਮੈਂ ਜਿਹੜਾ ਝਾਤੀ ਦੀ ਮਾਰੀ ਮੈਂ ਕਿਹਾ ਆਪਣੇ ਮੁਲਕ ਨੂੰ ਵੀ ਸਵਾਰਨਾ ਆ ਸਾਡਾ ਤਾਂ ਕੰਮ ਹੀ ਆ ਜੇ ਅੱਖ ਬੋਲਾਂਗੇ ਤੇ ਮੂੰਹ ਸਾਡਾ ਬੋਲੂ। ਹਾਂਜੀ ਹਾਂਜੀ ਜੇ ਅੱਖੀ ਬੰਦ ਕਰ ਲਈ ਸਾਨੂੰ ਕੀ ਪਤਾ ਦੁਨੀਆ ਦੇ ਵਿੱਚ ਕੀ ਕਲੰਕ ਹੋਣਦੇ ਆ। ਬਿਲਕੁਲ ਸਹੀ ਗੱਲ ਹੈ ਮਨ ਚੋਰੀ ਦੀ ਯਾਰ ਤੁਸੀਂ ਇੱਥੇ ਵੀ ਨਹੀਂ ਛੱਡੀ ਭਰਾਵਾ। ਹਾਂਜੀ ਕਮਾਲ ਕਰਾਂ ਦੀ ਚੋਰੀ ਕਿੱਦਾਂ ਛੱਡਦੀ ਹੈ? ਅੱਛਾ ਅੱਛਾ ਹੈ ਤੁਹਾਨੂੰ ਮੁਲਕ ਤੋਂ ਤੋੜਨਾ ਚਾਹੁੰਦਾ। ਲਓ ਜੀ ਜਦ ਮੈਂ ਝਾਤੀ ਮਾਰੀ ਮਰ ਜਾਣੀ ਮੇਮ ਗੋਰੀ ਚਿੱਟੀ ਜਿਹੀ ਪਰ ਕੀ ਹੋਇਆ ਬੋਤਲ ਫੜੀ ਸ਼ਰਾਬ ਦੀ ਇਹਨਾਂ ਬੈਗ ਡੈਬਲਟ ਜਿਹਾ ਰੱਖਿਆ ਉਹਦੇ ਚ ਪਾ ਦੇ ਪੀ ਜਾ ਨਾਲ ਸਿਗਰਟ ਪੀ ਜਾਵੇ ਨਾਲ ਬੈਗ ਪਾਈ ਜਾਵੇ ਨਾਲ ਪੀ ਜਾਵੇ ਜਨਾਨੀ ਜਨਾਨੀ ਪੀ ਰਹੀ ਅਸੀਂ ਮਰਦਾਂ ਨੂੰ ਰੋਕਣੇ ਵੀ ਇਹ ਕੰਮ ਨਹੀਂ ਕਰਨਾ। ਹਰੇ ਰਾਮ ਹਰੇ ਰਾਮ ਹਰੇ ਰਾਮ ਜਾ ਕਰਕੇ ਜਾਏ ਉਹ ਮੇਮ ਲੱਗੀ ਭਰਾਵਾ ਬੈਗ ਤੇ ਬੈਗ ਚੱਕੀ ਜਾ ਫਿਰ ਮੈਨੂੰ ਵੀ ਬੜਾ ਗੁੱਸਾ ਚੜਿਆ ਮੈਂ ਕਿਹਾ ਜਾ ਮੇਮੇ ਭਾਵੇਂ ਦੀ ਬੋਤਲ ਹੋਰ ਪਾ ਲੈ ਹੋਰ ਪਾ ਲੈ ਹੋਰ ਪੀ ਜਾ। ਅੱਛਾ ਪਰ ਬੜਕ ਫੇਰ ਵੀ ਤੇਰੇ ਕੋਲ ਪੰਜਾਬੀਆਂ ਵਰਗੀ ਨਹੀਂ ਮਤਮ ਕਰੀਓ ਮਿਊਜ਼ਿਕ ਨੂੰ ਹੈ ਬੱਚੇ ਤੇ ਟੀਵੀ ਦੇ ਉੱਤੇ ਕਈ ਵਾਰੀ ਬੁਲਾਈਦਾ ਨਾ ਡਾਕਟਰਾਂ ਨੂੰ ਤੇ ਡਾਕਟਰ ਕੋਲੋਂ ਗੱਲਾਂ ਪੁੱਛਣੀਆਂ ਹੁੰਦੀਆਂ ਤੇ ਪੁੱਛਣ ਵਾਲਾ ਮੇਰੇ ਅੱਗੇ ਹੀ ਹੁੰਦਾ ਹੈ। ਸੋ ਕਿੱਦਾਂ ਦਾ ਮਾਹੌਲ ਕਈ ਵਾਰੀ ਬਣ ਜਾਂਦਾ ਕਿਉਂਕਿ ਜ਼ੁਬਾਨ ਇਹ ਚੱਲਦੀ ਰਹਿਣੀ ਆ ਕੈਂਚੀਆਂ ਕੋਲ ਤੇ ਮੰਨ ਲੈ ਤੂੰ ਡਾਕਟਰ ਨਾ ਅੱਖਾਂ ਦਾ ਬਾਕੀ ਤੇਰੀ ਤਰ੍ਹਾਂ ਬੜੇ ਮਸ਼ਹੂਰ ਡਾਕਟਰ ਸਾਡੇ ਕੋਲ ਆਉਂਦੇ ਆ ਠੀਕ ਹੈ ਤੇ ਆਪਾਂ ਉਹਨਾਂ ਦੀ ਕਿੱਦਾਂ ਇੰਟਰਵਿਊ ਲਈਦੀ ਆ ਠੀਕ ਹੈ ਅੱਜ ਤੁਹਾਡੇ ਸਾਹਮਣੇ ਉਹ ਵੀ ਨਮੂਨਾ ਕਰ ਦਿੰਦਾ ਚਾਚਾ ਜੀ ਤੁਸੀਂ ਚੱਕ ਲਿਆ ਮੈਂ ਚੱਕ ਲਿਆ ਅੱਛਾ ਤੁਸੀਂ ਇੱਕ ਮਿੰਟ ਵੇਟ ਕਰਿਓ ਬਸ ਇਹ ਮੈਨੂੰ ਬਿਲਕੁਲ ਉਹੀ ਕਿਤਾਬ 'ਚ ਫੋਟੋ ਨਜ਼ਰ ਆ ਰਹੀ ਫੂਲ ਬੈਲ ਦਾ ਕੈਟ ਚੂਹਾ ਘਬਰਾ ਕੇ ਉੱਤੇ ਬੈਠਾ ਹੁੰਦਾ ਨਹੀਂ ਚਾਚਾ ਜੀ ਪਤਾ ਕਿ ਮੈਂ ਲੱਗ ਰਿਹਾ ਸੀ ਲੰਬਾ ਤੇ ਮੈਂ ਕਿਹਾ ਕੰਮ ਤੁਹਾਡੀ ਬੇਇੱਜ਼ਤੀ ਹੋ ਜਾਂਦੀ ਹੈ ਬਰਾਬਰ ਹੋ ਜਾਂਦਾ ਤੁਹਾਡੇ ਭਰਾਵਾ ਇਹ ਵੀ ਸਕਰੀਨ 'ਚ ਪੂਰੇ ਆ ਜਾਗੇ ਨਾ ਵੈਸੇ ਇੱਕ ਤੇਰਾ ਫਾਇਦਾ ਹੋ ਸਕਦਾ ਹਾਂਜੀ ਜਿੰਨਾ ਤੇਰਾ ਉੱਚਾ ਲੰਬਾ ਕਾਦਾ ਜੇ ਤੂੰ ਕੈਲਗਰੀ ਦੇ ਚੌਂਕ 'ਚ ਖੜਾ ਹੋ ਜਾ ਨਾ ਤੇ ਬਿਜਲੀ ਬੋਰਡ ਵਾਲੇ ਨੇ ਲਾਟੂ ਨਾਲ ਟੰਗ ਦੇਣਾ ਤੇ ਵੈਰੀ ਗੁੱਡ ਵੈਰੀ ਬਹੁਤ ਉੱਚਾ ਸਾਡਾ ਚਾਚਾ ਜੀ ਲਾਈਟ ਬਹੁਤ ਹੈ। ਅੱਛਾ ਲੱਗਦਾ ਆਪਕੋ 50 ਰੁਪਏ ਦੀ ਬੰਦੇ ਨੂੰ ਕਿਤੇ ਜ਼ਰੂਰਤ ਹੈ ਵੈਸੇ ਮੈਂ ਦੇਖਿਆ ਵਾਕਈ ਲਾਈਟ ਇੱਥੇ ਬਹੁਤ ਹੈ ਉਹ ਤੁਸੀਂ ਦੇਖਿਆ ਨਹੀਂ ਸੁਣਦੇ ਕਰ ਗਏ ਸੀ ਆਪਾਂ ਹਾਂ ਫੇਰ ਲਾਵਾਂ ਹੋਰ ਜਗ ਪਵੇ ਉਹਨੂੰ ਮੈਂ ਫੇਰ ਲਾਵਾਂ ਹੋਰ ਜਗ ਪਵੇ
ਤੇ ਜਦ ਮੈਂ ਫੇਰ ਲਾਵਾਂ ਤੇ ਬੁੱਝ ਜਾ ਫੇਰ ਲਾਵਾਂ ਜਦ ਪਵੇ ਮੈਂ ਕਹਿ ਲਾਣਾ ਤੇ ਇਹੋ ਜੇ ਟੇਬਲਾਂ ਪੁੱਜ ਇਹਨੂੰ ਤੇ ਸਾਡਾ ਮਰਗਾ ਬੰਦਾ ਕੋ ਚੋਰੀ ਕਰਕੇ ਨਹੀਂ ਲਿਆ ਸਕਦਾ ਜਦ ਲਾਣਾ ਜਗ ਪਰ ਨਾਲੇ ਫੜੇ ਨਹੀਂ ਚੱਕਾ ਜੀ ਇੱਕ ਵਾਰ ਕਰਨ ਤੋਂ ਬਾਅਦ ਚੋਰੀ ਹੋ ਸਕਦਾ ਹੈ ਦੋ ਵਾਰ ਜਗਦਾ ਨਾ ਹੋ ਜੋ ਤੀਸਰੀ ਵਾਰ ਨੂੰ ਜਗਣਾ ਨਹੀਂ ਉਹ ਚੱਕ ਕੇ ਭੱਜ ਲਓ ਜਦੋਂ ਨਾ ਹੱਥ ਲਾਇਆ ਤੇ ਜਗ ਪਿਆ ਨਾ ਮੈਂ ਕਹ ਲੈ ਵੀ ਇਹ ਤੁਹਾਡੀ ਚਾਚੀ ਹੈ ਕਿ ਆਈ ਸ਼ਾ ਵਾਹ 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 ਉਹ ਵੀ ਇਹ ਸਾਡੀ ਚਾਚੀ ਬਾਕੀ ਹੈ ਤੇ ਜਿਹੜਾ ਹੱਥ ਲਾਇਆ ਤੇ ਦੋ ਬੜੀ ਦਿੰਦੀ ਅੱਛਾ ਤੇ ਲਓ ਜੀ ਅੱਜ ਦਾ ਇੰਟਰਵਿਊ ਕਰੀ ਹਾਂ ਲਓ ਜੀ ਇੰਟਰਵਿਊ ਡਾਕਟਰ ਸਾਡੇ ਕੋਲ ਆਏ ਆ ਸੋ ਅੱਜ ਤੁਹਾਨੂੰ ਪਤਾ ਸਾਡੇ ਪਿਆਰੇ ਦਰਸ਼ਕੋ ਵੀ ਅੱਖਾਂ ਦੇ ਮਾਹਰ ਜਨਾਬ ਗੁਰਦੇਵ ਜੀ ਆਏ ਆ ਸੋ ਡਾਕਟਰ ਸਾਹਿਬ ਤੁਹਾਡੇ ਨਾਲ ਅਸੀਂ ਅੱਖਾਂ ਬਾਬਤ ਦੀ ਗੱਲਾਂ ਬਾਤਾਂ ਕਰਨੀਆਂ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਹਾਈ ਹੁੰਦੀ ਆ ਮੈਂ ਤੇ ਪੈਲੀਆਂ ਦੇ ਵਿੱਚ ਬਹੁਤ ਘੱਟਾ ਮਿੱਟੀ ਉੱਡਦਾ ਤੇ ਅਕਸਰ ਜਿਹੜਾ ਘੱਟਾ ਅੱਖਾਂ 'ਚ ਪੈ ਜਾਂਦਾ ਤਾਂ ਜਿੱਦਾਂ ਹੁਣ ਕੋਈ ਗਹਾਈ ਕਰਦਾ ਆ ਜਾਂ ਮੈਂ ਕਰਦਾ ਭਈਆ ਕਰਦਾ ਕੋਈ ਵੀ ਕਰਦਾ ਆ ਅੱਖ ਨੂੰ ਜਦੋਂ ਰੜਕੋ ਉਹਨਾਂ ਦੇ ਵਿੱਚ ਕਈ ਵਾਰੀ ਜ਼ਖਮ ਪੈ ਜਾਂਦੇ ਆ ਜੇ ਹੋਰ ਰੜਕੋ ਤੇ ਹੋਰ ਵੀ ਜ਼ਿਆਦਾ ਗਹਿਰਾ ਜ਼ਖਮ ਪੈ ਜਾਂਦਾ ਤੇ ਕਈ ਵਾਰੀ ਫਫੋਲਾ ਹੋ ਜਾਂਦਾ ਜਾਂ ਇਹਦੇ ਨਾਲ ਕਈ ਵਾਰੀ ਜ਼ਖਮ ਇੰਨਾ ਗਹਿਰਾ ਹੋ ਜਾਂਦਾ ਕਿ ਪੈਨਸਲੀਨ ਦੇ ਟੀਕੇ ਵੀ ਲਾਈ ਜਾਓ ਤਾਂ ਫੇਰ ਵੀ ਆਰਾਮ ਨਹੀਂ ਆਉਂਦਾ ਤੇ ਇਹਦੇ ਨਾਲ ਡਾਕਟਰ ਸਾਹਿਬ ਤੁਸੀਂ ਦੇਖਿਆ ਹੋਣਾ ਕਿ ਇਹਦੇ ਕਈ ਕਾਰਨ ਹੈਗੇ ਆ ਇੱਕ ਕਾਰਨ ਨਹੀਂ ਹਾਂ ਉਹਦੇ ਵਿੱਚ ਕਾਰਨ ਇੱਕ ਇਹ ਵੀ ਆ ਵੀ ਜਿੱਦਾਂ ਬੱਚਾ ਆ ਬੱਚਾ ਬੈਠਾ ਜਾਂ ਕਿਸੇ ਨੇ ਸ਼ਰਾਰਤ ਨਾਲ ਪੈਨਸਲ ਮਾਰਤੀ ਉਹਦੇ ਅੱਖ ਜ਼ਖਮ ਹੋ ਗਿਆ ਉਹਦੇ ਨਾਲ ਵੀ ਕਈ ਵਾਰੀ ਅੱਖ ਤੱਕ ਚਲੇ ਜਾਂਦੀ ਆ ਇਸ ਤੋਂ ਇਲਾਵਾ ਡਾਕਟਰ ਸਾਹਿਬ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਜਿੱਦਾਂ ਅਸੀਂ ਬੱਸਾਂ ਦੇ ਵਿੱਚ ਜਾਂਦੇ ਆ ਉੱਥੇ ਵੇਚਣ ਵਾਲੇ ਹੁੰਦੇ ਜੀ ਆ ਲਾਲ ਦਵਾਈ ਲਾਲ ਦਵਾਈ ਲਾਲ ਦਵਾਈ ਭਾਈ ਸਾਹਿਬ ਇਸ ਦਾ ਸਰੂਪ ਵੀ ਇੱਕ ਵਾਰੀ ਅੱਖ 'ਚ ਪਾਓ ਉਸ ਵੇਲੇ ਤੁਹਾਨੂੰ ਆਰਾਮ ਆ ਜੂ ਠੰਡ ਪੈ ਜੂਗੀ ਲਓ ਜੀ ਇੱਕ ਦੀ ਅੱਖ 'ਚ ਪਾਇਆ ਦੂਜੀ ਦੀ ਅੱਖ 'ਚ ਪਾਇਆ ਤੀਜੀ ਦੀ 50 ਦੀ ਅੱਖ ਦੇ ਵਿੱਚ ਇੱਕੋ ਸੁਰਮੁਖ ਚੱਲਦਾ ਇਹਦੇ ਨਾਲ ਵੀ ਕਈ ਵਾਰੀ ਸਾਡੇ ਨੁਕਸਾਨ ਹੋ ਜਾਂਦਾ ਡਾਕਟਰ ਸਾਹਿਬ ਤੁਸੀਂ ਇਹ ਦੇਖਿਆ ਹੋਣਾ ਵੀ ਜਿੱਦਾਂ ਗਰਮੀਆਂ ਦੇ ਵਿੱਚ ਵੈਸੇ ਵੀ ਕਈ ਵਾਰੀ ਪਸੀਨਾ ਹੀ ਅੱਖ 'ਚ ਪੈ ਜਾਂਦਾ ਤਾਂ ਬੱਚਾ ਜਿਹੜਾ ਛੋਟਾ ਸਕੂਲਾਂ 'ਚ ਪੜ੍ਹਦਾ ਆ ਉਹ ਵੀ ਅੱਖ ਮੱਲੇ ਤੇ ਉਹਦਾ ਵੀ ਅੱਖ ਬੁਰਾ ਬਣ ਜਾਂਦਾ ਵੈਸੇ ਵੀ ਨਹੀਂ ਦੇਖਿਆ ਹੋਣਾ ਬੁੱਢਿਆਂ ਨੂੰ ਵੀ ਅੱਖਾਂ ਦੇ ਰੋਗ ਬੜੇ ਲੱਗ ਜਾਂਦੇ ਕੁੱਕਰੇ ਪੈ ਜਾਂਦੇ ਆ ਗਰਮੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਗਰੀਬ ਹੁੰਦੀ ਦਾਦੀ ਬਹੁਤ ਪੈ ਜਾਂਦੀ ਆ ਉਹਦੇ ਨਾਲ ਪਿੰਸੀਆਂ ਫੋੜੇ ਹੋ ਜਾਂਦੇ ਆ ਸੋ ਡਾਕਟਰ ਸਾਹਿਬ ਮੈਂ ਇਹ ਦੇਖਿਆ ਵੀ ਜੇਕਰ ਬੰਦਾ ਸਵੇਰੇ ਪਹਿਲਾਂ ਹੀ ਉੱਠ ਕੇ ਨਾ ਇਲਾਜ ਚਾਹੀਦਾ ਇਹੀ ਹੋਣਾ ਚਾਹੀਦਾ ਵੀ ਕੂਲਰ ਦੇ ਪਾਣੀ ਦਾ ਲੈ ਕੇ ਠੰਡਾ ਪਾਣੀ ਲਵੇ ਬੰਦਾ ਹੈ ਡਾਕਟਰ ਸਾਹਿਬ ਇਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ ਵੀ ਛੋਟੇ ਛੋਟੇ ਮਾਰੇ ਜਿੱਦਾਂ ਹੀ ਛੋਟੇ ਛੋਟੇ ਮਾਰਾਂਗੇ ਅੱਖਾਂ ਠੰਡੀਆਂ ਹੋ ਜਾਂਦੀਆਂ ਪਹਿਲਾਂ ਵੀ ਰੜਕਾ ਖਤਮ ਹੋ ਜਾਊਗਾ ਤੇ ਫਿਰ ਦੂਸਰਾ ਇਹ ਚਾਹੀਦਾ ਕਿ ਜਿੱਦਾਂ ਹੁਣ ਗਹਾਈ ਹੋਣ ਲੱਗੀ ਆ ਤੇ ਅੱਖਾਂ ਦੇ ਉੱਤੇ ਕੋਈ ਨਾ ਕੋਈ ਚੀਜ਼ ਮਾਰ ਲਓ ਜਾਂ ਉਸ ਤੋਂ ਬਾਅਦ ਅੱਖਾਂ ਧੋ ਲਓ ਜਦੋਂ ਗਹਾਈ ਕਰ ਲੈਂਦੇ ਆ ਤੇ ਡਾਕਟਰ ਸਾਹਿਬ ਮੇਰਾ ਖਿਆਲ ਤਾਂ ਵੀ ਬਚਾਅ ਹੋ ਸਕਦਾ ਤੇ ਡਾਕਟਰ ਸਾਹਿਬ ਕਈ ਵਾਰੀ ਇਦਾਂ ਹੁੰਦਾ ਵੀ ਜੇਕਰ ਤੁਸੀਂ ਐਨ ਡਾਕਟਰ ਦੀ ਸਲਾਹ ਲੈ ਕੇ ਤੇ ਦਵਾਈ ਪੋਲੋ ਪਾਇਆ ਰੇਲ ਨੂੰ ਪਾ ਲਓ ਡੈਰਾਲੀਨ ਦੇ ਨਾਲ ਮਿਲਦੀ ਜੁਲਦੀ ਆ ਤੇ ਜੇ ਉਹ ਪਾ ਲਓ ਤੇ ਉਹਨਾਂ ਵੀ ਅੱਖਾਂ ਨੂੰ ਕਾਫੀ ਆਰਾਮ ਆ ਜਾਂਦਾ ਬਾਕੀ ਸੌ ਦਾ ਰਸਾ ਸਿਰੇ ਤੇ ਕਹਿੰਦੇ ਡਾਕਟਰ ਸਾਹਿਬ ਜੀ ਕਿ ਅੱਖਾਂ ਜਿਹੜੀ ਨਿਯਮਤ ਦਾ ਬਹੁਤ ਨਾਜ਼ੁਕ ਅੰਗ ਆ ਕਿੰਨਾ ਬਚਾ ਸਕਦੇ ਇਹਨੂੰ ਬਚਾ ਲਓ ਇਸ ਤੋਂ ਇਲਾਵਾ ਮੈਂ ਸਮਝਦਾ ਕਿ ਇਸ ਤੋਂ ਵੱਡਾ ਔਰ ਇੱਦਾਂ ਨਾਜ਼ੁਕ ਅੰਗ ਹੋਰ ਕੋਈ ਨਹੀਂ ਹੋ ਸਕਦਾ ਕਿਉਂਕਿ ਅੱਖਾਂ ਆ ਤਾਂ ਜਹਾਨ ਆ ਜਾਨ ਆ ਤਾਂ ਜਹਾਨ ਆ ਜੇ ਇਹ ਦੇਖਦੇ ਰਹਿਣਗੇ ਤੇ ਡਾਕਟਰ ਸਾਹਿਬ ਤੁਸੀਂ ਹੋਰ ਕੋਈ ਇਹਦੇ ਬਾਰੇ ਚਾਨਣ ਪਾਣ ਕਰਾਉਂਗੇ ਅਸੀਂ ਇਸ ਕਰਕੇ ਵੀ ਡਾਕਟਰ ਨੂੰ ਨਹੀਂ ਬੋਲਣ ਦੇਈਦਾ ਕਿਉਂਕਿ ਜਦੋਂ ਇਹਨਾਂ ਕੋਲ ਜਾਈਦਾ ਇਹ ਛਿੱਲ ਸਾਡੀ ਬਹੁਤ ਲਾਉਂਦੇ ਤੇ ਦੂਰਦਰਸ਼ਨ ਵਾਲੇ ਜਦੋਂ ਇਹ ਆਉਂਦੇ ਇਹਨੇ ਛਿੱਲ ਪਾ ਕੇ ਰੱਖਦੇ ਚਾਚਾ ਜੀ ਕਰੋ ਫਿਰ ਆਈਫੋਨ ਮਾਈਕ ਖੋਲਿਓ ਆ ਬਾਕੀ ਦੇ ਜਵਾਬ ਵੀ ਤੁਸੀਂ ਆਪ ਹੀ ਲੱਭ ਲਓ